आज गांव कंपाला में गांव की महिलाओं की ओर से जिसमें गांव के सरपंच अमरिक सिंह, पंच बीबी कुलदीप कौर, पंच भजन कौर और अन्य लोगों के सहयोग से गांव में तीज का पर्व पूरे हर्षोल्लास के साथ मनाया गया। हम आपको जो ये तस्वीरें दिखा रहे हैं फिर मीडिया से यूट्यूब के चैनल के माध्यम से दिखा रहे हैं और आपको सुनाते भी हैं कि गांव की महिलाएं तीज को लेकर क्या कहती हैं, क्या उनके विचार हैं, तीज क्यों मनाया जाता है, इसके ऊपर भी हम आपको जानकारी देंगे। लेकिन सबसे पहले हम आपको दिखाते हैं कि तीज में आखिर कैसे कैसे नाच रहे हैं और देंगे जुलाई रही हैं। हम आपको दिखाते हैं गांव कंबाला की ये तस्वीरें जो आज फेस्टिवल गांव में मनाया जा रहा है। देख लो किसे दी हो नहीं है। गाओ मैम गाओ, तीज का गीत नहीं आता। से तेरी मैं मर जा, मेरे वीर नु सुखी खंड पाई। से तेरी मैं मर जा। देख लो किसे दी हो नहीं है। गाओ मैम गाओ, तीज का गीत नहीं आता। से तेरी मैं मर जा, मेरे वीर नु सुखी खंड पाई। से तेरी मैं मर जा। सब्सक्राइबर कर दे तब तक जो बैठे हैं अगर उनके पास और जो बैठा हूँ नंबर भी ले लेना एक का। दीप कौर है, मैं पंचायत मेंबर है पिंड मेरा कंबाला। असीं अज तीयां दा त्यौहार मनाया कि कुड़ियां कट्ठियां हो के सब तीजां दा त्यौहार मनाउंदियां। अजकल रिवाज हो गया बहुत बीबिया ने तिया का त्यौहार मनाने का, है ना। एक खुशी खुशी प्योकियां घर आउंदी कुड़ियां जो त्यौहार मनाउंदियां तीजा का। ਕਿਹੜਾ ਪਿੰਡ ਹੈ, ਕਿਹੜੀ ਜਗ੍ਹਾ ਤੇ, ਅੱਜ ਆਪਾਂ ਕੀ ਕੀਤਾ, ਤੀਜ ਚ ਕੀ ਕੁਛ ਕੀਤਾ ਜਾਂਦਾ ਹੈ, ਉਹਦੇ ਬਾਰੇ ਥੋੜਾ ਦੱਸੋ। ਅਸੀਂ ਜੀ ਉਹ ਗੁਰਦੁਆਰੇ ਦਾ ਟੱਕ ਲਵਾਇਆ, ਗੁਰਦੁਆਰਾ ਜਿੱਥੇ ਨਵਾਂ ਬਣਨਾ ਉਸ ਜਗ੍ਹਾ ਤੇ ਤੀਆਂ ਮਨਾਈਆਂ ਤੀਜ ਨੂੰ ਪਿੰਡ ਕੰਬਾਲਾ। ਕੀ ਕੀ ਡੀਜੇ ਵਗੈਰਾ ਜੀ ਕੀਤਾ? ਡੀਜੇ ਵੀ ਲਾਇਆ, ਹਾਂ ਡੀਜੇ ਲਾਇਆ, ਕੁੜੀਆਂ ਨੇ ਗਿੱਧਾ ਪਾਇਆ, ਨੱਚਿਆ, ਪਿੰਗਾਂ ਲਈਆਂ ਕੁੜੀਆਂ ਨੇ। ਹਾਂ ਜੀ, ਇਹਨਾਂ ਨੂੰ ਖਾਣ ਪੀਣ ਦਾ ਸਮਾਨ ਵੰਡਿਆ ਕੁੜੀਆਂ ਨੇ। ਹਾਂ ਜੀ ਮੈਡਮ, ਤੁਹਾਡੇ ਨਾਲ ਗੱਲ ਕੀਤੀ ਜਾਵੇ, ਜਿਹੜਾ ਤੀਜ ਦਾ ਫੈਸਟੀਵਲ ਹੈ ਜ਼ਿਆਦਾ ਪਿੰਡਾਂ 'ਚ ਰਹਿ ਗਿਆ, ਸ਼ਹਿਰਾਂ 'ਚ ਹੁਣ ਹੋਰ ਤਰ੍ਹਾਂ ਦਾ ਕਲਚਰ ਬਣ ਰਿਹਾ, ਉਹਦੇ ਬਾਰੇ ਕੀ ਕਹੋਗੇ? ਹੁਣ ਪਿੰਡਾਂ ਦਾ ਕਲਚਰ ਤਾਂ ਪਹਿਲਾਂ ਹੀ ਹੈ, ਫਿਰ ਪੀਂਘਾਂ ਲੈਣੀਆਂ, ਗਿੱਧਾ ਪਾਉਣਾ ਕੁੜੀਆਂ ਨੇ, ਅਸੀਂ ਦੋ ਘੜੀ ਹੁਣ ਉਹ ਕਰਨੀ ਹੈ, ਗੀਤ ਗਾਉਣੇ, ਹਾਂ ਡੈਕ ਲਾਉਣੇ, ਪੁਰਾਣਾ ਹੀ ਰਿਵਾਜ ਹੈ ਪਿੰਡਾਂ 'ਚ, ਹੁਣ ਸ਼ਹਿਰਾਂ ਦਾ ਤਾਂ ਨਵੇਂ ਨਵੇਂ ਬੱਚੇ ਪੜ੍ਹੇ ਲਿਖੇ ਵੇ ਹੈ ਨਹੀਂ। ਹਾਂ, ਤੇ ਜਿਹੜੀ ਅੱਜ ਦੀ ਜਨਰੇਸ਼ਨ ਜੇ ਗੱਲ ਕੀਤੀ ਜਾਵੇ, ਜਿਵੇਂ ਅੱਜ ਦੀਆਂ ਕੁੜੀਆਂ ਨੇ, ਕੀ ਉਹਨਾਂ ਨੂੰ ਵੀ ਇਸ ਚੀਜ਼ ਦਾ ਚਾਅ ਹੈਗਾ ਕਿ ਆ ਪਿਛਲੇ ਜਿਹੜਾ ਵੈਸਟਰਨ ਕਲਚਰ ਆ ਰਿਹਾ ਉਸ ਵੱਲ ਜ਼ਿਆਦਾ ਧਿਆਨ ਦੇ ਰਹੇ? ਨਹੀਂ ਜੀ, ਅਸੀਂ ਕੁੜੀਆਂ ਨੂੰ ਵੀ ਹੁੰਦੀਆਂ ਨੇ ਬੁਲਾਉਂਦੇ ਹਾਂ, ਉਹਨਾਂ ਨੂੰ ਵੀ ਪਤਾ ਲੱਗਦਾ ਦੱਸੀ ਦਾ ਉਹਨਾਂ ਨੂੰ ਵੀ ਤੀਆਂ ਕਾਹਤੇ ਮਨਾਈ ਦੀਆਂ, ਕਿੱਕਣਾ ਮਨਾਈ ਦੀਆਂ, ਕਿਹੜੇ ਦਿਨ ਹੋਆ ਤੀਆਂ, ਤੀਜ ਦਾ ਤਿਉਹਾਰ ਹੈ ਤੀਆਂ ਦਾ, ਜਿੱਦਣ ਤੀਜ ਹੁੰਦੀ ਉਦੋਂ ਤਿਉਹਾਰ ਹੁੰਦਾ ਤੀ। ਕੁੜੀਆਂ ਨੂੰ ਵੀ ਅੱਜ ਕੱਲ੍ਹ ਦੀਆਂ ਦੱਸੀ ਦਾ ਜੀ, ਹਾਂ ਇਹ ਲੈ ਖੀਰ ਪੂੜੇ ਬਣੇ, ਖੀਰ ਪੂੜੇ, ਹਾਂ ਖੀਰ ਪੂੜੇ, ਹਾਂ ਖੀਰ ਪੂੜੇ, ਹਾਂ ਜਸਨਪੁਰ ਪਿੰਡ ਵਿੱਚ ਨਾ ਮਤਲਬ ਕਿ ਤੀਆਂ ਮਨਾਈਆਂ ਜਾਂਦੀਆਂ ਨੇ ਜੋ ਕਿ ਸਾਵਣ ਦੇ ਮਹੀਨੇ 'ਚ ਮਨਾਈਆਂ ਜਾਂਦੀਆਂ ਨੇ, ਔਰ ਇੱਥੇ ਸਾਰਿਆਂ ਨੇ ਮਤਲਬ ਰਲ ਮਿਲ ਕੇ ਗਿੱਧਾ ਪਾਇਆ, ਪਿੰਗਾਂ ਝੁੱਟੀਆਂ, ਖੀਰ ਖਾਈ, ਸਮੋਸੇ ਵਗੈਰਾ ਬੱਚਿਆਂ ਨੂੰ ਦਿੱਤੇ। ਬਹੁਤ ਅੱਛਾ ਲੱਗ ਰਿਹਾ, ਮਤਲਬ ਕਿ ਪੰਜਾਬੀ ਕਲਚਰ ਹੈ ਇਹ ਸਾਡਾ, ਜੋ ਕਿ ਪੁਰਾਣੀ ਚੀਜ਼ਾਂ ਦੀ ਯਾਦ ਦਿਲਾਉਂਦਾ ਹੈ, ਜੋ ਕਿ ਤੇ ਕੀ ਕਹਿਣਾ ਚਾਹੋਗੇ ਤੀਜ ਦੇ ਮੌਕੇ ਤੇ? ਤੀਜ ਦੇ ਮੌਕੇ ਤੇ ਬਸ ਬੜਾ ਵਧੀਆ ਤਿਉਹਾਰ ਹੈਗਾ, ਕੁੜੀਆਂ ਤੇ ਵੋਟੀਆਂ ਦਾ ਸ਼ਾਇਦ ਹੈ ਨਾ, ਕੁੜੀਆਂ ਦਾ ਤੇ ਵੋਟੀਆਂ ਦਾ ਹੈ ਨਾ, ਬਜ਼ੁਰਗਾਂ ਦਾ, ਸਭ ਦਾ ਹੀ ਤਿਉਹਾਰ, ਬਹੁਤ ਵਧੀਆ ਤਿਉਹਾਰ ਪੰਜਾਬ 'ਚ ਮਨਾਉਂਦੇ ਆ ਇਹ, ਤੇ ਮਤਲਬ ਕਿ ਅਸੀਂ ਆਪ ਖੁਦ ਹੈਲਥ ਡਿਪਾਰਟਮੈਂਟ ਵਾਲੇ ਤੀਜ ਦੇ ਕਾਫੀ ਮਨਾਉਂਦੇ ਆ ਅਸੀਂ, ਹੈ ਨਾ, ਤੇ ਮਤਲਬ ਕਿ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਉਹ ਆਪਣੇ ਪੇਕੇ ਉਹਨਾਂ ਨੂੰ ਸੰਭਾਰਾ ਦੇਣ ਜਾਂਦੇ ਆ, ਸੈਕਿੰਡ ਜਦੋਂ ਕੁੜੀਆਂ ਪੇਕੇ ਜਾਂਦੀਆਂ ਤਾਂ ਸਹੁਰੇ ਵਾਲੇ ਸੰਭਾਰਾ ਦੇਣ ਆਉਂਦੇ ਆ। ਕਿਹੜੀ ਜਗ੍ਹਾ ਹੈ ਜਿਹੜਾ ਅੱਜ ਤੁਸੀਂ ਸਟੇਜ ਸੈਲੀਬ੍ਰੇਟ ਕਰੋ, ਜਗ੍ਹਾ ਕੀ ਲੱਗਦੀ? ਇਹ ਹੈਗਾ ਕੰਬਾਲਾ, ਪਿੰਡ ਕੰਬਾਲਾ,
ਤੀਜ ਫੈਸਟੀਵਲ ਹੋਣ ਕਰਕੇ ਪਿੰਡ ਦੇ ਕਲਚਰ ਨੂੰ ਵੀ ਪ੍ਰਫੁੱਲਿਤ ਕਰਨ ਲਈ ਮਤਲਬ ਇਸ ਕਰਕੇ ਫੈਸਲਾ ਕੀਤਾ ਕਿ ਇੱਥੇ ਮਨਾਇਆ ਜਾਏ ਤਾਂ ਕਿ ਜਨਰੇਸ਼ਨ ਨੂੰ ਪਤਾ ਲੱਗੇ ਹਾਂਜੀ ਹਾਂਜੀ ਬਿਲਕੁਲ ਇਹ ਵੈਸੇ ਅਰੇਂਜ ਸਾਡੀ ਆਸ਼ਾ ਵਰਕਰ ਪਰਮਜੀਤ ਕੌਰ ਨੇ ਕੀਤਾ ਸੀਗਾ ਅਤੇ ਅਸੀਂ ਤਾਂ ਇੱਥੇ ਬਸ ਤੀਆਂ 'ਚ ਮੈਨੂੰ ਮੈਸੇਜ ਮਿਲਿਆ ਸੀ ਮੈਂ ਦੇਖਣ ਆ ਗਈ ਹੈ ਨਾ ਅਤੇ ਬਹੁਤ ਵੈਸੇ ਤਾਂ ਇਹ ਤਿਉਹਾਰ ਹੁੰਦਾ ਬਹੁਤ ਵਧੀਆ ਨਾ ਝੋਲਾ ਝੂਟਾ ਵਾਲਾ ਤਿਉਹਾਰ ਹੁੰਦਾ ਹਾਂਜੀ ਹਰ ਸਾਲ ਮਨਾਉਂਦੇ ਹਾਂ ਬੜਾ ਫਨ ਨੂੰ ਕਰਦੇ ਹਾਂ ਅਸੀਂ ਤਾਂ ਸਗੋਂ ਵਧੀਆ ਅਸੀਂ ਆਪਣੇ ਕਲਚਰ ਨਾਲ ਜੁੜੇ ਹੋਏ ਹਾਂ ਹੈ ਨਾ ਅਤੇ ਹੋਤਾ ਕਿ ਅੱਗੇ ਵੀ ਆਉਣ ਵਾਲਾ ਜਨਰੇਸ਼ਨ ਜਿਹੜੀ ਉਹ ਵੀ ਤਿਉਹਾਰ ਨਾਲ ਜੁੜੇ ਹੋਵੇ ਜੇ ਗੱਲ ਕੀਤੀ ਜਾਵੇ ਪੰਚ ਅਤੇ ਸਰਪੰਚ ਦੀ ਤਾਂ ਕਿੰਨਾ ਕੁ ਸਹਿਯੋਗ ਹੁੰਦਾ ਹੈ ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਅੱਗੇ ਆਉਂਦੇ ਹੀ ਸਾਰੇ ਹਾਂਜੀ ਹਾਂਜੀ ਇਹ ਵੈਸੇ ਜਿਹੜੇ ਵੀ ਪਿੰਡ 'ਚ ਆਪਾਂ ਪ੍ਰੋਗਰਾਮ ਵੀ ਕਰਦੇ ਹਾਂ ਸਾਰੇ ਸਰਪੰਚ ਪੰਚ ਸਾਰੇ ਇਹਨਾਂ 'ਚ ਸ਼ਾਮਿਲ ਹੀ ਹੁੰਦੇ ਆ ਨਾ ਉਹਨਾਂ ਦੇ ਬਗੈਰ ਤਾਂ ਸ਼ਾਇਦ ਮਤਲਬ ਪਿੰਡ 'ਚ ਸ਼ਾਇਦ ਨਹੀਂ ਹੋ ਸਕਦਾ ਪਰ ਜੇ ਉਹ ਸਾਥ ਦੇਣ ਤਾਂ ਬਹੁਤ ਵਧੀਆ ਹੋ ਸਕਦਾ।